बीजेपी दे रंग विच रंगे फिल्मी अदाकार अनुपम खेर दी इस टिप्पणी उपर सवाल उठ खड़े हुए हन। बीजेपी दे बुलारे संबित पात्रा दी हमायत विच नेतरदियां जिस संदर्भ विच उन्होंने श्री गुरु गोबिंद सिंह जी दे शब्द सवा लाख से एक लड़ाऊ नूं सवा लाख से एक बड़ादू कह के वरत्या उस नूं लैके सोशल मीडिया ते अनुपम खेर दी चंगी लापा हो रही है। सिख हलकियां विच इस नूं लैके भारी विरोध है। पवित्र शब्दां नूं जिस तरीके नाल इस भगवाधारी फिल्म अदा ने वगाड़िया अते बीजेपी दे बुलारे संबित पात्रा लई वरत्या उस नूं लैके सवाल उठने लाजमी सन। सोशल मीडिया ते अनुपम खेर नूं खूब खरियां खरियां सुनाईयां जा रहियां हन। तां इस दरमियान कांग्रेस दे सांसद रमणीत सिंह बिट्टू ने तां प्रधानमंत्री मोदी तों मंग कीती है कि अनुपम खेर नूं उसकी पत्नी समेत बीजेपी तों बाहर कढ़िया जावे। कांग्रेस दे लुधियाणा तों सांसद रमणीत सिंह बिट्टू भी मैदान च नितरे ने ते अनुपम खेर नूं शीशा विखाया है। रमणीत सिंह बिट्टू ने अनुपम खेर नूं जवाब दिता है कि बीजेपी दे बुलारे संबित पात्रा दे ट्वीट दे संदर्भ विच तुसी गुरु गोबिंद सिंह जी दीआं पवित्र सत्रां नूं तोड़न मरोड़न दी हिम्मत किवें कीती, इह सिख भावनावां दे खिलाफ है, इह असल विच आरएसएस दा एजेंडा है जिस नूं तुसी अगे वधा रहे हो। प्रधानमंत्री नरेंद्र मोदी तुरंत अनुपम खेर तों जवाब मंगे अते इस नूं ते इस दी पत्नी नूं बीजेपी तों तुरंत बाहर दा राह विखावे। सोशल मीडिया ते अनुपम खेर दी इस हिमाकत दा विरोध हो रिहा है। पुनीत सिंह नामी इक यूजर ने अनुपम खेर नूं ठोकवां जवाब दिता है कि सत्रां वरतन तों पहलां तुसीं इस पिछले इतिहास अते इस नाल जुड़ियां भावनावां तों वाकिफ हो जावो। इह शब्द श्री गुरु गोबिंद सिंह जी दे हन जिन्हां ने मनुखता दी हिफाजत लई अपना आपा ते परिवार वार दिता। अपने सियासी आकामां नूं खुश करन लई तुसीं कोई होर राह लभो। असल विच अनुपम खेर जम्मू कश्मीर विच मारे इक बजुर्ग दी तस्वीर शेयर करदिआं उस ते गलत कमेंट कर सवालां च किरे बीजेपी दे बुलारे संबित पात्रा दा बचाव कर रहे सन। अपने दादी दीआं गोलियां नाल विन्नी लाश ते पै पोते दी तस्वीर सोशल मीडिया ते खासी वायरल हो रही सी। उस ते टिप्पणी कर सवालां च आए संबित पात्रा नूं नामी फिल्मी हस्तियां चंगियां खासियां लानतां पा रहियां सन। तां इस दरमियान अनुपम खेर ने एंट्री मारी अते संबित दी टिप्पणी नूं विस्थार नाल बयान दिआं सवा लाख से एक बड़ा दूं सत्रां लिख ट्वीट कीता अते अपनी सियासी रैबर नूं खुश करन लई अनुपम खेर वल्लों वरती इस टिप्पणी नूं लै के खासा विरोध उठ खड़ा होया है। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਸਾਨੂੰ ਜਿਹੜਾ ਇਸ਼ੂ ਹੈ ਕੱਲ੍ਹ ਪਤਾ ਚੱਲਿਆ, ਕਿਉਂਕਿ ਸੰਬਿਤ ਪਾਤਰਾ ਦਰਵਸਮ ਇੰਸੀਡੈਂਟ ਵਿੱਚ ਹੈਪਨ ਯੈਸਟਰਡੇ, ਜਿੱਧਰ ਕਸ਼ਮੀਰ 'ਚ ਟੈਰਰਿਸਟ ਅਟੈਕ ਹੋਇਆ ਸੀਗਾ ਔਰ ਉਸ ਅਟੈਕ ਦੇ ਵਿੱਚ ਇੱਕ ਬਜ਼ੁਰਗ ਨੂੰ ਮਾਰਤਾ ਸੀਗਾ ਔਰ ਉਹਦਾ ਜਿਹੜਾ ਉਹਨਾਂ ਦਾ ਜਿਹੜਾ ਪੋਤਾ ਸੀਗਾ ਐਂਡ ਹੀ ਵਾਜ਼ ਦੇਅਰ। ਉਹ ਇੱਕ ਫੋਟੋ ਸੰਬਿਤ ਪਾਤਰਾ ਜੋ ਕਿ ਸਪੋਕਸਪਰਸਨ ਹੈ, ਨੈਸ਼ਨਲ ਸਪੋਕਸਪਰਸਨ ਬੀਜੇਪੀ ਰੂਲਿੰਗ ਗਵਰਨਮੈਂਟ ਦੀ ਪਾਰਟੀ ਦਾ, ਉਹਨੇ ਇਹ ਫੋਟੋ ਟਵੀਟ ਕੀਤੀ ਐਂਡ ਹੀ ਕੋਟਡ ਪੁਲਿਟਜ਼ਰ ਲਵਰਸ ਕੁਸ਼ਚਨ ਮਾਰਕ ਕਿ ਬਈ ਉਹਨਾਂ ਦਾ ਹੁਣ ਇਸ ਦੇ ਬਾਰੇ ਕੀ ਕਹਿਣਾ ਹੈ, ਜਿਹੜੇ ਵੀ ਪੁਲਿਟਜ਼ਰ ਨੂੰ ਇਸ ਅਵਾਰਡ ਨੂੰ ਜਿਹੜਾ ਵੀ ਐਪਰੀਸ਼ੀਏਟ ਕਰਦੇ ਨੇ ਔਰ ਮੰਨਦੇ ਨੇ। ਜਦੋਂ ਉਹਨੇ ਇਹ ਚੀਜ਼ ਪਾਈ ਅਤੇ ਫੋਟੋ ਵੀ ਉਹਨੇ ਟਵੀਟ ਕਰਤੀ ਉਸ ਬੱਚੇ ਦੀ, ਉਸ ਡੈੱਡ ਬੋਡੀ ਦੀ, ਤਾਂ ਫਿਰ ਕਈ ਲੋਕਾਂ ਨੇ ਉਹਨੂੰ, ਬੋਲੀਵੁੱਡ ਸੈਲੀਬ੍ਰਿਟੀਜ਼ ਨੇ, ਦੀਆ ਮਿਰਜ਼ਾ, ਵਿਸ਼ਾਲ ਡਡਲਾਨੀ, ਹੋਰ ਵੀ ਕਈ ਜਰਨਲਿਸਟ ਨੇ, ਸੀਨੀਅਰ ਜਰਨਲਿਸਟ ਨੇ ਉਹਨੂੰ ਬਹੁਤ ਹੀ ਕ੍ਰਿਟੀਸਾਈਜ਼ ਕੀਤਾ ਕਿ ਇਹ ਫੋਟੋ ਤੁਸੀਂ ਇਹ ਚੀਜ਼, ਤੁਹਾਨੂੰ ਬੱਚੇ ਦੀ ਫੋਟੋ ਐਟਲੀਸਟ, ਬਿਕੋਜ਼ ਬੱਚਾ ਜਿਹੜਾ ਸੀਗਾ ਸਿਰਫ 3 ਸਾਲ ਦਾ ਸੀਗਾ ਅਤੇ ਤੁਹਾਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ ਸੀਗੀ। ਜਦ ਕਾਫੀ ਸਾਰੇ ਉਹਨੂੰ ਕ੍ਰਿਟੀਸਾਈਜ਼ ਕਰਨ ਲੱਗੇ ਅਤੇ ਪੈਰਲਲੀ ਤੁਸੀਂ ਦੇਖਦੇ ਹੋ ਟਵਿੱਟਰ 'ਤੇ ਇੱਕ ਟ੍ਰੋਲ ਆਰਮੀ ਅਲੱਗ ਸ਼ੁਰੂ ਹੋ ਜਾਂਦੀ ਹੈ, ਜੋ ਵੀ ਹੋਰ ਲੋਕ ਸਪੋਰਟ ਕਰਦੇ ਨੇ ਉਹ ਵੀ ਉਹਨਾਂ ਦੇ ਫੇਵਰ 'ਚ ਆਉਣ ਲੱਗ ਗਏ। ਅਤੇ ਡਿਊਰਿੰਗ ਦੈਟ ਅਨੁਪਮ ਖੇਰ ਜੋ ਕਿ ਜਿਨ੍ਹਾਂ ਦੀ ਵਾਈਫ ਵੀ ਬੀਜੇਪੀ ਤੋਂ ਬਿਲੋਂਗ ਕਰਦੀ ਹੈ ਔਰ ਉਹਨਾਂ ਦੀ ਸਾਫ ਦਿਖਦਾ ਵੀ ਉਹਨਾਂ ਦੀ ਇਨਕਲੇਸ਼ਨ ਟੂਵਰਡਸ ਬੀਜੇਪੀ ਹੈਗੀ ਹੈ, ਹੀ ਕੇਮ ਟੂ ਸਪੋਰਟ ਦਿਸ ਸੰਬਿਤ ਪਾਤਰਾ ਔਰ ਉਹ ਸਪੋਰਟ ਕਰਨ ਲਈ ਉਹਨਾਂ ਨੇ ਬਾਣੀ ਨੂੰ, ਨੋਟ ਬਾਣੀ ਬਟ ਇਟ ਵਾਜ਼ ਦਾ ਦਿਸ ਕੋਟ ਵਾਜ਼ ਸੈਡ ਬਾਏ ਗੁਰੂ ਗੋਬਿੰਦ ਸਿੰਘ ਜੀ, ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਉਸ ਟਾਈਮ ਦਾ ਲਿਟਰੇਚਰ ਦਾ ਜਿਹੜਾ ਪਾਰਟ ਹੈ ਉਸ ਕੋਟ ਨੂੰ ਗਲਤ ਤਰੀਕੇ ਨਾਲ ਉਹਨੇ ਟਵੀਟ ਕੀਤਾ। ਇਹ ਟਵੀਟ ਕਰਨ ਤੋਂ ਬਾਅਦ ਸਿੱਖ ਜਗਤ 'ਚ ਦੇਖਿਆ ਕਿ ਨਹੀਂ, ਬਹੁਤ ਜ਼ਿਆਦਾ ਰੋਸ ਸੀਗਾ ਕਿ ਇਹ ਕਿਸ ਤਰੀਕੇ ਨਾਲ ਉਹ ਕਿਸ ਤਰੀਕੇ ਨਾਲ ਉਹਨੇ ਗਲਤ ਤਰੀਕੇ ਨਾਲ ਕੋਟ ਕੀਤਾ। ਜਦ ਇਹ ਰੋਸ ਚੁੱਕਿਆ ਔਰ ਕਈ ਲੋਕਾਂ ਨੇ ਉਹਨੂੰ ਓਬਜੈਕਟ ਕੀਤਾ, ਫਿਰ ਉਹਨੇ ਅੱਜ ਲਗਭਗ 1-2 ਵਜੇ ਦੇ ਨੇੜੇ ਸ਼ਾਇਦ ਉਹਨੇ ਉਹਦੀ ਮਾਫ਼ੀ ਮੰਗੀ ਅਤੇ ਉਸ ਕੋਟ ਨੂੰ ਠੀਕ ਕਰ ਲਿਆ। ਅਸੀਂ ਜਦ ਸਾਨੂੰ ਕੱਲ੍ਹ ਪਤਾ ਚੱਲਿਆ ਸੀ, ਅੱਜ ਮੋਰਨਿੰਗ 'ਚ ਪਤਾ ਚੱਲਿਆ ਸੀਗਾ ਕਿ ਇਹ ਚੀਜ਼ ਉਹਨੇ ਕੋਟ ਕੀਤੀ ਹੈ, ਅਤੇ ਅਸੀਂ ਉਸੇ ਟਾਈਮ ਸੋਚ ਲਿਆ ਸੀਗਾ ਸਾਡਾ ਜਿਹੜਾ ਗਰੁੱਪ ਹੈਗਾ ਸਿੱਖ ਲੀਗਲ ਏਡ, ਸਾਡਾ ਜਿਹੜਾ ਗਰੁੱਪ ਹੈ, ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਜਿੰਨੇ ਵੀ ਸਿੱਖ ਮੁੱਦੇ ਹੁੰਦੇ ਨੇ ਜਾਂ ਹੋਰ ਵੀ ਹਿਊਮੈਨਿਟੀ ਤੋਂ ਰਿਲੇਟਡ ਹੁੰਦੇ ਨੇ, ਅਸੀਂ ਉਹਨੂੰ ਜਿਵੇਂ ਵੀ ਉਹਨੂੰ ਅੱਗੇ ਪਰਸੂ ਕਰ ਪਾਈਏ, ਅਸੀਂ ਆਪਣੇ ਵੱਲੋਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਇਸ਼ੂ ਸਾਡੇ ਅੱਗੇ ਆਇਆ, ਅਸੀਂ ਸੋਚਿਆ ਕਿ ਅਸੀਂ ਡਿਸਕਸ ਕੀਤਾ ਕਿ ਅਸੀਂ ਇਹਨੂੰ ਅੱਗੇ ਪ੍ਰੋਸੀਡ ਕਰਾਂਗੇ, ਪਰ ਦੇਖਿਆ ਕਿ ਉਹਨੇ ਫਿਰ ਉਸ ਤੋਂ ਬਾਅਦ ਮਾਫ਼ੀ ਮੰਗ ਲਈ ਔਰ ਉਹਨੂੰ ਠੀਕ ਕਰ ਲਿਆ। ਸਾਡੀ ਫਿਰ ਵੀ ਸਾਡਾ ਕੰਸਰਨ ਇਹੀ ਹੈ ਕਿ ਉਹਨੇ ਠੀਕ ਤਾਂ ਕਰ ਲਿਆ ਬਟ ਜਿਸ
ਉਹ ਕਪਲੇਟ ਨੂੰ ਜਿਸ ਤਰੀਕੇ ਜਿਸ ਰੈਫਰੈਂਸ ਦੇ ਵਿੱਚ ਉਹ ਯੂਜ਼ ਕਰ ਰਿਹਾ ਦੈਟ ਇਜ਼ ਰੋਂਗ। ਗੁਰੂ ਗੋਬਿੰਦ ਸਿੰਘ ਜੀ ਨੇ ਕਿਸ ਸਿਚੁਏਸ਼ਨ ਦੇ ਵਿੱਚ ਯੂਜ਼ ਕੀਤਾ ਸੀਗਾ, ਕਿਸ ਟਾਈਮ ਉਹ ਯੂਜ਼ ਕੀਤਾ ਸੀਗਾ, ਉਹਦਾ ਮਤਲਬ ਕੀ ਹੈ, ਔਰ ਉਹ ਯੂਜ਼ ਕੀ ਕਰ ਰਿਹਾ, ਉਹ ਯੂਜ਼ ਕਰ ਰਿਹਾ ਸੰਬਿਤ ਪਾਤਰਾ ਨੂੰ ਸਪੋਰਟ ਕਰਨ ਲਈ, ਜਿਸ ਸੰਬਿਤ ਪਾਤਰਾ ਨੇ ਇੱਕ ਬੱਚੇ ਦੀ ਫੋਟੋ ਟਵੀਟ ਕੀਤੀ ਜੋ ਕਿ ਬੜਾ ਗਲਤ ਸੀਗਾ। ਲੋ ਵੀ ਤੁਹਾਨੂੰ ਮਨਾ ਕਰਦਾ ਕਿ 3 ਸਾਲ ਦੇ ਬੱਚੇ ਦੀ ਤੁਸੀਂ ਫੋਟੋ ਉਸ ਤਰੀਕੇ ਨਾਲ ਟਵੀਟ ਕਰ ਰਹੇ ਹੋ, ਔਰ ਗਲਤ ਹੈ, ਇਹ ਨਹੀਂ ਕਰਨਾ ਚਾਹੀਦਾ, ਔਰ ਲੋ ਨਹੀਂ ਵੀ ਹੈ ਅਤੇ ਤੁਹਾਨੂੰ ਇਸ ਵੈਰੀ ਇਨਹਿਊਮਨ, ਅਗਰ ਤੁਸੀਂ ਇਹ ਚੀਜ਼ ਨਹੀਂ ਕਰਨਾ ਚਾਹੀਦਾ ਔਰ ਤੁਹਾਨੂੰ ਉਹ ਸਪੋਰਟ ਕਰਨ ਲਈ ਆਪਣੀ ਲੋਇਲਟੀ ਦਿਖਾਉਣ ਲਈ ਤੁਸੀਂ ਉਸ ਕਪਲੇਟ ਨੂੰ ਤੁਸੀਂ ਇਸ ਤਰੀਕੇ ਨਾਲ ਯੂਜ਼ ਕਰੋ, ਵਿਚ ਇਜ਼ ਵੈਰੀ ਰੋਂਗ। ਅਤੇ ਅਸੀਂ ਉਹਦੇ ਵਿੱਚ ਜ਼ਰੂਰ ਕਾਰਵਾਈ ਕਰਾਂਗੇ, ਅਸੀਂ ਸੋਚਿਆ ਕਿ ਅਸੀਂ ਉਹਨਾਂ ਨੂੰ ਇੱਕ ਲੀਗਲ ਨੋਟਿਸ ਜ਼ਰੂਰ ਭੇਜਾਂਗੇ, ਸਿਰਫ ਠੀਕ ਕਰਨ ਨਾਲ ਨਹੀਂ ਹੁੰਦਾ, ਅਸੀਂ ਉਹਨਾਂ ਨੂੰ ਨਾਲ ਕੋਸ਼ਿਸ਼ ਕਰਾਂਗੇ ਅਗਰ ਲਿਟਰੇਚਰ ਅਸੀਂ ਉਹਨਾਂ ਨੂੰ ਪ੍ਰੋਵਾਈਡ ਨਾਲ ਕਰਾ ਪਾਈਏ, ਤਾਂ ਕਿ ਉਹਨਾਂ ਨੂੰ ਐਜੂਕੇਟ ਕਰੀਏ ਔਰ ਉਹ ਇਸ ਚੀਜ਼ ਨੂੰ ਪੜ੍ਹਨ, ਇਸ ਚੀਜ਼ ਨੂੰ ਸਮਝਣ ਅਤੇ ਉਹ ਇਸ ਚੀਜ਼ ਨੂੰ ਇਹ ਟਵੀਟ ਨੂੰ ਡਿਲੀਟ ਕਰਨ, ਕਿਉਂਕਿ ਉਹ ਟਵੀਟ ਉਹਨਾਂ ਨੇ ਆਪਣੇ ਵੱਲੋਂ ਠੀਕ ਤਾਂ ਕਰ ਦਿੱਤਾ, ਪੁਰਾਣਾ ਵਾਲਾ ਟਵੀਟ ਹਾਲੇ ਤੱਕ ਡਿਲੀਟ ਵੀ ਨਹੀਂ ਕੀਤਾ, ਔਰ ਜਿਸ ਰੈਫਰੈਂਸ 'ਚ ਉਹਨਾਂ ਨੇ ਯੂਜ਼ ਕੀਤਾ ਦੈਟ ਇਜ਼ ਆਲਸੋ ਵੈਰੀ ਰੋਂਗ। ਸੋ ਸਾਡੀ ਕੋਸ਼ਿਸ਼ ਹੁਣ ਇਹੀ ਰਹੇਗੀ ਕਿ ਅਸੀਂ ਉਹਨਾਂ ਨੂੰ ਲੀਗਲ ਨੋਟਿਸ ਪਹਿਲਾਂ ਭੇਜੀਏ, ਫਿਰ ਉਸ ਤੋਂ ਬਾਅਦ ਜਿਸ ਤਰੀਕੇ ਦਾ ਉਹਨਾਂ ਦਾ ਰਿਐਕਸ਼ਨ ਰਹਿੰਦਾ ਹੈ ਦੈਨ ਵੀ ਵਿਲ ਪ੍ਰੋਸੀਡ ਕਿ ਸਾਨੂੰ ਅੱਗੇ ਕਿਸ ਤਰੀਕੇ ਨਾਲ ਉਸ ਕੇਸ ਨੂੰ ਕਿਵੇਂ ਪ੍ਰੋਸੀਡ ਕਰਨਾ। ਅਕਸਰ ਹੀ ਬੀਜੇਪੀ ਦੇ ਹੱਕ ਵਿੱਚ ਪੁੱਠੇ ਸਿੱਧੇ ਬਿਆਨ ਦੇਣ ਵਾਲੇ ਅਨੂਪਮ ਖੇਰ ਵੱਲੋਂ ਜਿਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਪਵਿੱਤਰ ਪੰਕਤੀ ਨੂੰ ਵਿਗਾੜ ਕੇ ਗਲਤ ਸੰਦਰਭ ਵਿੱਚ ਪੇਸ਼ ਕੀਤਾ ਗਿਆ, ਉਹ ਨਾ ਕਾਬਲੇ ਬਰਦਾਸ਼ਤ ਹੈ ਅਤੇ ਇਸ ਦੇ ਸਿੱਖ ਹਲਕਿਆਂ ਵਿੱਚ ਖਾਸਾ ਰੋਸ ਹੈ। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ।